सत श्री अकाल जी सारिआं नूं। वैसे शामां पईआं होईआं ने, गुड ईवनिंग भी, पर व्लॉग तुहाडे कोले पहुंचणा ते तुहाडे कोल 2 बजे ते उस वार मतलब गुड आफ्टरनून भी। ते एक मिनट मैं लाइट ऑन कर लां। सो एक बारी फिर सारिआं नूं प्यार भरी सत श्री अकाल, गुड ईवनिंग ते गुड आफ्टरनून जी। मैं अपने टाइम दे अकॉर्डिंग दे हिसाब नाल सब कुछ ही कर बुला रही हूँ तुहानूं। ते वेलकम अगेन ऑन बासी व्लॉग्स। ते होप तुसीं सारे फुल कैंट होवोगे, ठंड तो बचे होवोगे। मैनू तो ठंड लग चुकी है। तो असी मैं तो दमन स्कूल तो आके चाह पी के असी ना थोड़ी देर सो गए सी। तो हूँ मैं दमन नू आवाजा मार मार के उठाया, मैं यार उठ जी नहीं लगन दिया तो तू सो ना। मैं क्या उठे आप देखिए की काम कार करना, रोटी पानी की बनाना। एक ना यार कल्ले बंदे का भी पंगा ही है। हम आप दो तीन जाने तो सू समझ आती भी असी बनाइए की, क्योंकि ना तो इन्नी भुख लग रही है तो ना कुछ समझ आ रही भी रोटी सब्जी की बनाइए असी। तो दमू ना अजे भी सुता पिया, ईवन के मद्दे ने ना आके यूनिफॉर्म भी नहीं लाई, तो आके तो सौ गया मद्दा। तुम मैं दिखाना ता ही उठेगा, आ वेखो देखो अब क्यों छिप रहे हो, हूँ मूँह का तो छुपा रहे हो, पहला काम ना ना करो यह जे है, हूँ मूँह लुका रहे हो। दमन थोड़ी एनर्जी आ लें, दो उठ लें, दो दूध पीना कि चाह चाह बनानी केड़ा। ते एक मेरा दीदी कह रहे सीगे, कहंदे तुसीं कातों नहीं गए उत्थे पेके। ते यार मैं अपने पेके तां नहीं गई, तुहानूं पता ही मेरा ते स्कूल है, ते स्कूल च फिर हुण चल रहे ने पेपर, तो अपना तो मुश्किल ही काम है यार। तई की पीटीएम है, रिजल्ट रेडी करना, बला बला सौ काम पे ने। तो कोई गल नहीं जी, जावे कि लावे जो बलिंदर आने ना उदो मैं घूम के आना सारे पास। फिर तुम देखियो तो सारे जन ने कहना हाए बलिंदर की आ गया, गगन तो घूम घूम के पागल हो गई है। उदो बहुत घूमना, कभी कितने जाना कभी कितने जाना, तहूँ भी देखियो उदो घेंट घेंट ब्लॉग देखने मिलने। ठीक है जो बलिंदर आए, क्योंकि बहुत प्लैनिंग की इतने जावे उत्थे जावे। बाकी चलो वाहेगुरू सुख रखे है ना, तो आप जाइए घूमन फिरन, तो फिर तुम ब्लॉग भी सोहने सोहने देखने मिलने। मैं मैनू भी घूमन का मौका मिलेगा, मैं भी उदों ही अपनी कसर पूरी करनी घूमने वाली। तो यही चक्कर सीगा, ता ही मैं गई नहीं हैगी हूँ, क्योंकि फिर तुम पता ही है जॉब न मुश्किल हो जाता जो बंदा नौकरी करता ना, फिर घूमना फिरना थोड़ा जहाँ क्ढना पैंता लाइफ के, नहीं जा फिर नौकरी जा फिर घूमना फिरना, दोनों च इको चीज़ ही होंगी है। तो मैं हूँ लगी हूँ चाह बना, चाह बना तो बाद वैसे तो साफ ही है घर, बट फिर भी असी सोचा चलो एक बार सफाई कर दें, क्योंकि कल फिर स्कूल तुर जाना मैं, तो अमन और शायद कल लाएंगे। तो चलो आंदा कम कुम होया होगा, थोड़ी देर रेस्ट कर लेंगे आके, फिर उही चल सो चल है। दे मैं भैड़ी तो नहीं लगन दी, नहीं यार स्टॉल जहाँ मैं सिर पर लग दे वो नहीं सामभिया नहीं जानते, तो मैं बन नहीं लैनी हूँ, मैं पहाड़ी बन जानी हूँ। मदा टेढ़ा मेढ़ा बना दिया मेरा ब्लॉग बना, नहीं मैनू नहीं आता आंदा ऐ कर दें ऐ कर दें। कौन चलन दे एनिमल मूवी दा तारे तारे पता नहीं की तारे तेरे ने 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 पर समझ नहीं आंदी है की बोलदे ने की नहीं रब जानदा है ना। मदे मसी काट रहे मदे जी करन दे नानी को जानदा ना। हां जी करन दे मदे नो दिन कदों आणगे जद असी भी किते सुकून नाल घूमन जावांगे। जद तुसी अपनी जॉब छड़ दोगे? जॉब छड़ के भी नहीं घूमने जाना मैं तो। ਤੁਸੀਂ ਤਾਂ ਉਹਦੇ ਘੁੰਮੋਗੇ ਜਦੋਂ ਚਾਚੂ ਆ ਜਾਣਗੇ। ਸਹੀ ਗੱਲ ਹੈ, ਤੇਰਾ ਚਾਚੂ ਹੀ ਆ ਜਿਹੜਾ ਮੇਰਾ ਧਿਆਨ ਰੱਖਦਾ, ਹੋਰ ਵੀ ਮੈਨੂੰ ਕੋਈ ਪਿਆਰ ਕਰਦਾ ਹੈ ਨਾ। ਇੱਕ ਦੀਦੀ ਵੀ ਦਮੂ ਕਹਿ ਰਹੀ ਸੀ। ਕਿਹੜੇ ਦੀਦੀ? ਮੈਂ ਯਾਰ ਇਹੋ ਜਿਹੀ ਗੱਲ ਹੈ ਨਹੀਂ, ਮੈਂ ਸਾਡਾ ਪਰਿਵਾਰ ਅਤੇ ਇਹੋ ਜਿਹਾ ਕੋਈ ਚੱਕਰ ਨਹੀਂ, ਸਾਰੇ ਪਿਆਰ ਕਰਦੇ ਨੇ। ਪਰ ਜਿਸ ਇਨਸਾਨ ਦੀ ਜਗ੍ਹਾ ਖਾਸ ਹੁੰਦੀ ਹੈ ਦਿਲ 'ਚ ਉਹਦਾ ਤਾਂ ਯਾਰ ਫਿਰ ਇੱਕ ਸਾਥ ਅਲੱਗ ਹੀ ਹੁੰਦਾ। ਮਧੂ ਤੇਰਾ ਕੀ ਕਹਿਣਾ? ਸਹੀ ਹੈ ਸਹੀ ਹੈ ਹਾਂਜੀ, ਮਧੂ ਦਾ ਚਾਚੂ ਨਾਲ ਆਪਣੇ ਨਾਲ ਬਹੁਤ ਪਿਆਰ ਹੈ। ਸ਼ੁਰੂ ਤੋਂ ਹੈ ਨਾ, ਪਾਪਾ ਨਾਲੋਂ ਚਾਚੇ ਦਾ ਵੱਧ ਕਰਦੀ ਆਪਣੇ ਦਾ ਚਾਚੂ ਦਾ। ਮੈਂ ਮਾਸੀ ਅਤੇ ਚਾਚੂ ਨੂੰ ਚਾਚੂ, ਜੋ ਪਹਿਲਾਂ ਤੋਂ ਆ ਰਿਹਾ ਉਹੀ ਕਹਿੰਦੇ ਰਹਿੰਦੇ। ਚਾਚੂ ਨੂੰ ਮਾਸੜ ਜੀ ਕਿਹਾ ਕਰੋ। ਠੀਕ ਹੈ ਜੀ, ਹੈਂ ਠੀਕ ਹੈ। ਇੱਕ ਵਿਚਾਰੇ ਦੀਦੀ ਕਹਿੰਦੇ ਕਹਿੰਦੇ ਤੁਸੀਂ ਕਾਹਤੋਂ ਨਹੀਂ ਗਏ, ਮੈਂ ਕਿਹਾ ਯਾਰ ਪੇਕੇ ਇੱਥੇ ਮੰਮੀ ਹੋਣਾ ਕੋਲ ਕਹਿੰਦੇ ਤੁਸੀਂ ਕਾਹਤੋਂ ਨਹੀਂ ਗਏ, ਮੈਂ ਕਿਹਾ ਹਮ ਨਹੀਂ ਜਾ ਸਕਦੇ। ਕਿਉਂ ਨਹੀਂ ਜਾ ਸਕਦੇ? ਹਮਾਰੇ ਸਕੂਲ ਵਾਲੋਂ ਕੋ ਐਸਾ ਲੱਗਤਾ ਕਿ ਹਮਾਰੇ ਬਿਨਾਂ ਸਕੂਲ ਨਹੀਂ ਚਲੇਗਾ।
ਇੱਕ ਧਰਨ ਬਣਾਉਣ ਦਾ ਇੰਨੀ ਕੁ ਟੈਨਸ਼ਨ ਮੈਂ ਕਹਿੰਦੀ ਨਾ ਸੱਚੀ ਜਿੰਨੀ ਕਹਿ ਦਿਓ, ਹੁਣ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰਨਾ, ਤੁਹਾਡੇ ਦਿਮਾਗ 'ਚ ਕੁਛ ਨਹੀਂ ਆਇਆ ਹੈਗਾ ਅਤੇ ਹੁਣ ਅਸੀਂ ਦੇਖਦੇ ਹਾਂ ਕੀ ਕਰਨਾ, ਅਜੇ ਵੀ ਸਾਡੇ ਦਿਮਾਗ 'ਚ ਕੁਛ ਨਹੀਂ ਆਇਆ। ਫਿਲਹਾਲ ਤਾਂ ਗੋਭੀ ਕੱਦੂਕਸ਼ ਕਰਨ ਲੱਗੀ ਹਾਂ ਮੈਂ ਸਵੇਰ ਵਾਸਤੇ, ਵੀ ਚਲੋ ਸਾਨੂੰ ਸਵੇਰੇ ਅਸੀਂ ਗੋਭੀ ਵਾਲੇ ਪਰੌਂਠੇ ਬਣਾ ਕੇ ਲੈ ਜਾਵਾਂਗੀਆਂ ਅਤੇ ਹੁਣ ਅਸੀਂ ਦੇਖਦੇ ਹਾਂ ਕੰਮ ਅੱਜ ਫਿਰ ਬਹੁਤ ਹੈ। ਇੱਕ ਤਾਂ ਅਸੀਂ ਹੁਣ ਲੱਗੇ ਹਾਂ ਸਫਾਈ ਸ਼ਾਮ ਨੂੰ ਹੀ ਕਰਦੇ ਕਿਉਂਕਿ ਦਿਨੇ ਟਾਈਮ ਨਹੀਂ ਲੱਗਦਾ, ਅਤੇ ਇੱਕ ਬੰਡਲ ਰਹਿ ਗਿਆ ਬਸ ਮੇਰੇ ਪੇਪਰਾਂ ਦਾ, ਉਹ ਮੈਂ ਅੱਜ ਚੈੱਕ ਕਰਨਾ ਅਤੇ ਉਹ ਖਤਮ ਕਰਕੇ ਰਿਜ਼ਲਟ ਸ਼ੀਟ ਮੈਂ ਰੈਡੀ ਕਰ ਲਈ ਹੈ। ਬਸ ਕੱਲ੍ਹ ਰਿਜ਼ਲਟ ਅਸੀਂ ਰੈਡੀ ਕਰ ਦੇਣਾ ਆ ਅਤੇ PTM ਵਾਲੇ ਦਿਨ ਪਟਾਕੇ ਪਾ ਦੇਣੇ ਆ, ਜਵਾਕਾਂ ਦੇ ਵਿਚਾਰੇ ਦੇ, ਜਵਾਕਾਂ ਦੇ ਪਟਾਕੇ ਪਾ ਦੇਣੇ ਆ। ਕਿਉਂਕਿ ਇਸ ਵਾਰ ਮੈਂ ਸੋਚਿਆ ਮੈਂ ਬਹੁਤ ਜ਼ਿਆਦਾ ਕੰਪਲੇਂਟਸ ਕਰਨੀ ਆ, ਜਿਹੜੇ ਜਿਹੜੇ ਬੱਚੇ ਦੀ ਕੰਪਲੇਂਟ ਆਈ ਹੈ ਨਾ ਉਹਨਾਂ ਨੂੰ ਬੱਚਿਆਂ ਦੀ ਕੰਪਲੇਂਟ ਕਰਨੀ ਆ। ਮੈਂ ਸਭ ਮੈਂ ਕਿਆ ਬੋਲੂੰ ਸੁਣਾ ਆਤੀ ਕਿਆ ਕਿਚਨ ਮੇ ਗਾਣਾ ਚੇਂਜ ਕਰ ਦਿਆ, ਦਮੋ ਕੀ ਬੋਲਦਾ ਹੁੰਦਾ ਹੈ, ਵਕਤ ਬਦਲ ਗਿਆ, ਜਜ਼ਬਾਤ ਬਦਲ ਗਏ, ਜਜ਼ਬਾਤ ਬਦਲ ਗਏ, ਮਾਰੋ ਮੁਝੇ ਮਾਰੋ। ਜ਼ਿਆਦਾ ਹਮਨੇ ਬਕਵਾਸ ਨਹੀਂ ਕਰਨੀ ਵਲੌਗ ਮੇ, ਹਮਾਰਾ ਬ੍ਰਦਰ ਵੀ ਦੇਖਤਾ ਹੈ। ਕਿਉਂ ਬ੍ਰਦਰ ਕਿਉਂ ਕਹਤਾ ਹੈ, ਵੋ ਮੁਝੇ ਜਿੰਦਾ ਮਾਰ ਡਾਲੇ, ਕਿਉਂ ਆਪਕੋ ਡਰ ਲਗਤਾ ਹੈ, ਫਾਲਤੂ ਬੋਲਦੀ ਹੈ, ਇਹ ਮੇਰੇ ਤੋਂ ਛੋਟਾ ਹੈ ਮੇਰਾ ਭਰਾ, ਪਰ ਮੈਨੂੰ ਡਰ ਬਹੁਤ ਲੱਗਦਾ ਉਸ ਤੋਂ। ਅੱਛਾ ਹਾਂ, ਇੱਕ ਦਿਨ ਮੈਂ ਵਲੌਗ ਬਣਾਉਣਾ ਸੀ ਉਹਦਾ ਫੋਨ ਆ ਗਿਆ, ਮੇਰੀ ਇੰਨੀ ਹਿੰਮਤ ਨਹੀਂ ਵੀ ਮੈਂ ਉਹਨੂੰ ਐਂ ਕਹਾਂ ਵੀ ਰਾਜੇ ਮਾੜਾ ਜਿਹਾ ਫੋਨ ਕੱਟੀ ਵੀ ਮੈਂ ਵਲੌਗ ਬਣਾਉਣਾ, ਉਹਨੇ ਕਹਿਣਾ ਸੀ ਖੜੇ ਤੈਨੂੰ ਮੈਂ ਦੱਸ, ਨਹੀਂ ਮੇਰਾ ਮੈਂ ਆਪਣੇ ਭਾਈ ਤੋਂ ਡਰਦੀ ਹਾਂ ਪਰ ਮੇਰਾ ਭਾਈ ਮੈਨੂੰ ਪਿਆਰ ਵੀ ਬਹੁਤ ਕਰਦਾ, ਪਤਾ ਨਹੀਂ ਮੈਂ ਛੋਟੀ ਹਾਂ ਮੈਂ ਸਾਰਿਆਂ ਨੂੰ ਕਰਦਾ ਪਰ ਮੈਨੂੰ ਲੱਗਦਾ ਵੀ ਮੈਂ ਛੋਟੀ ਹਾਂ ਅਤੇ ਇਸ ਕਰਕੇ ਮੇਰਾ ਭਾਈ ਮੈਨੂੰ ਬਹੁਤ ਪਿਆਰ ਕਰਦਾ, ਮੇਰਾ ਬੜਾ ਜੀ ਕਰਦਾ ਉਹ ਆਵੇ ਅਤੇ ਮੈਨੂੰ ਭੱਜ ਕੇ ਜੱਫੀ ਪਾ ਕੇ ਮਿਲਾਂ, ਛੇਤੀ ਟਾਈਮ ਆਊਗਾ ਛੇਤੀ ਛੇਤੀ ਟਾਈਮ ਆਵੇ। ਚੱਲ ਮਧੂ ਹੁਣ ਮੈਂ ਗੋਭੀ ਕੱਦੂਕਸ਼, ਮਧੂ ਮੇਰੇ ਦਿਮਾਗ 'ਚ ਗੱਲ ਆ ਗਈ ਅਤੇ ਮੈਂ ਤਾਂ ਹੀ ਤੈਨੂੰ ਫਟਾਫਟ ਕਿਹਾ, ਆਪਾਂ ਹੁਣ ਗੱਲਾਂ ਕਰਨ ਦੇ ਨਾ ਇੱਕਦਮ 'ਚ ਹਾਲਾਤ ਬਦਲ ਗਏ, ਜਜ਼ਬਾਤ ਬਦਲ ਗਏ ਅਤੇ ਸੱਚੀ ਅਚਾਨਕ ਸਾਰਾ ਕੁਝ ਬਦਲ ਗਿਆ, ਅਚਾਨਕ ਸਾਡਾ ਆਈਡੀਆ ਚੇਂਜ ਹੋ ਗਿਆ ਰੋਟੀ ਦਾ। ਮੈਂ ਮੰਮੀ ਨੂੰ ਪੁੱਛ ਰਹੀ ਸੀਗੀ, ਮੈਂ ਕਿਹਾ ਮੰਮੀ ਮੱਕੀ ਦੀ ਰੋਟੀ ਬਣਾ ਦਿਓ ਸਾਨੂੰ ਪਾ ਕੇ, ਆਹ ਆਪਣਾ ਵੀ ਵਿੱਚ ਗੋਭੀ ਪਾ ਕੇ ਬਣ ਜੂਗੀ, ਅਤੇ ਮੰਮੀ ਕਹਿੰਦੀ ਤੁਸੀਂ ਐਂ ਕਰੋ ਸਬਜ਼ੀ ਕੱਟ ਕੇ ਰੱਖ ਦਿਓ ਮੈਂ ਆਪ ਹੀ ਸਵੇਰੇ ਤੜਕਾ ਲਾ ਦੂੰਗੀ, ਤੁਸੀਂ ਉੱਠ ਕੇ ਤਿਆਰ ਹੋ ਜਾਇਓ ਅਤੇ ਮੈਂ ਆਪ ਹੀ ਤੁਹਾਨੂੰ ਰੋਟੀ ਰੋਟੀ ਬਣਾ ਕੇ ਅਤੇ ਮੈਂ ਦੇ ਦੂੰਗੀ, ਅਤੇ ਹੁਣ ਅਸੀਂ ਫਿਰ ਆਪਣਾ ਕੰਮ ਕਰਤਾ ਚੇਂਜ ਅਤੇ ਹੁਣ ਮੈਂ ਫਟਾਫਟ ਬਸ ਗੋਭੀ ਕੱਟ ਕੇ ਰੱਖ ਰਹੀ ਹਾਂ ਅਤੇ ਆਲੂ ਕੱਟ ਕੇ ਰੱਖ ਦਿੰਦੀ ਹਾਂ, ਅਤੇ ਹੁਣ ਬਸ ਇੱਕ ਘੰਟਾ ਅਸੀਂ ਐਂ ਕਰਨਾ ਵਾ ਰੋਲਿਆਂਗਾ ਫਟਾਫਟ ਸਫਾਈ ਕਰਕੇ ਅਤੇ ਫਿਰ ਪੇਪਰ ਚੈੱਕ ਕਰਨ ਬੈਠੇ ਹਾਂ। ਅੱਛਾ ਤੇ ਹੈਰਾਨੀ ਦੀ ਗੱਲ ਇਹ ਹੈ ਯਾਰ ਫਤਿਹ ਨਾ ਉੱਥੇ ਜਾ ਕੇ ਨਾਨੀ ਕੋਲ ਇੰਨਾ ਕੁ ਜ਼ਿਆਦਾ ਇੰਜੋਏ ਕਰ ਰਹੇ ਕਿ ਉਹਨੇ ਮੈਨੂੰ ਇੱਕ ਵੀ ਫੋਨ ਨਹੀਂ ਕੀਤਾ ਅਤੇ ਜਦੋਂ ਮੈਂ ਫੋਨ ਕਰਦੀ ਤਾਂ ਮੈਂ ਇਹਨਾਂ ਨੂੰ ਗੱਲ ਵੀ ਨਹੀਂ ਕਰਦਾ ਹੈਗਾ, ਦੇਖੋ ਕਲਯੁੱਗ ਚੱਲ ਰਿਹਾ ਕਲਯੁੱਗ, ਮਾਂ ਤੜਫ ਰਹੀ ਬੱਚੇ ਨਾਲ ਗੱਲ ਕਰਨੀ ਅਤੇ ਬੱਚਾ ਗੱਲ ਨਹੀਂ ਕਰ ਰਿਹਾ ਅਤੇ ਦਮਨ ਪਿੱਛੇ ਹੱਸ ਰਹੀ ਹੈ, ਦਮਨ ਤੂੰ ਕਿਹਾ ਹੱਸ ਰਹੀ ਹੈ, ਤੁਹਾਡੀਆਂ ਗੱਲਾਂ 'ਤੇ ਹੱਸ ਰਹੀ ਹਾਂ, ਕਿਉਂ ਕਿਉਂ ਹਾਸੀ ਆ ਜਾਂਦੀ ਹੈ ਬੰਦੇ ਨੂੰ, ਬੰਦਾ ਕਿਉਂ ਹੱਸੀ, ਮੈਂ ਅੱਜ ਹਾਸੇ ਵਾਲੀ ਕਿਹੜੀ ਗੱਲ ਕੀਤੀ, ਮਤਲਬ ਕਿੰਨੀ ਇਮੋਸ਼ਨਲ ਗੱਲ ਕੀਤੀ, ਮੈਂ ਆਪਣੇ ਪੁੱਤ ਨੂੰ ਯਾਦ ਕਰਨ ਦੀ ਹਾਂ, ਮਤਲਬ ਜਦੋਂ ਫਤਿਹ ਮੈਂ ਫਤਿਹ ਆਪਾਂ ਇੱਥੋਂ ਚਾਚੂ ਕੋਲੇ ਚਲੇ ਗਏ ਤਾਂ ਜੀ ਲੱਗ ਜੂ ਆਰਾਮ ਨਾਲ, ਨਾ ਜਮਾਂ ਵੀ ਨਹੀਂ ਦੇਖੀ ਜਾਈ, ਨਾਲੇ ਤੂੰ ਹੀ ਰੋਏਂਗੀ ਪਹਿਲਾਂ ਸਭ ਤੋਂ, ਹਾਂ ਮੇਰੇ ਗੱਲ ਅਲੱਗ ਲੱਗ ਗਏ, ਮੈਂ ਚੱਕ ਕੇ ਮੋਢੇ ਤੋਂ ਪਰੇ ਮਾਰ ਲਈ, ਜੇ ਤੂੰ ਮੈਨੂੰ ਰੋਈ ਨਾ ਚੱਕ ਕੇ ਮੋਢੇ ਤੋਂ ਨਾ ਮਾਰ ਲਈ ਤੈਨੂੰ ਲੱਤ ਵੀ, ਚੱਲ ਭੱਜ ਤੂੰ ਠੀਕ। ਕੱਲ੍ਹ ਵਾਲੇ ਵਲੌਗ 'ਚ ਦਮਨ ਆਇਆ ਕਹਿ ਰਹੇ ਕਹਿੰਦੇ ਦਮਨ ਨੇ ਤਾਂ ਨਜ਼ਾਰਾ ਲਿਆ ਤਾ, ਦਮਨ ਪੁੱਤ ਅਤੇ ਮਾਸੀ ਦਾ ਬਹੁਤ ਪਿਆਰ ਹੈ, ਦਮਨ ਪੁੱਤ ਬੋਲਦਾ ਬਹੁਤ ਸੋਹਣਾ ਆ। ਅੱਛਾ ਹਾਂ, ਸਾਰਿਆਂ ਨੂੰ ਥੈਂਕ ਯੂ ਕਰ ਦਿਓ, ਥੈਂਕ ਯੂ ਸਬਦਾ, ਇੱਦਾਂ ਥੋੜ੍ਹੀ ਹੋਣਾ ਸਾਹਮਣੇ ਕਰਕੇ, ਥੈਂਕ ਯੂ ਸਬਦਾ ਇੰਨੇ ਸੋਹਣੇ ਸੋਹਣੇ ਕੰਪਲੀਮੈਂਟਸ ਦੇਣ ਲਈ, ਮੈਨੂੰ ਪਤਾ ਇੰਨੀ ਸਿਆਣੀ ਮੈਂ ਹੈ ਨਹੀਂ ਜਿੰਨਾ ਕੱਲ ਮੈਂ ਸਿਆਣੇ ਬੋਲ ਬੋਲਤੇ ਸੀਗੇ, ਨਹੀਂ ਇਹੋ ਜਿਹੀ ਗੱਲ ਤਾਂ ਨਹੀਂ ਹੈਗੀ, ਹੈਂ ਸਿਆਣਾ ਹੈ ਤੂੰ, ਸਿਆਣੀ ਆ, ਹੋਰ ਇੱਧਰ ਸਾਹਮਣੇ ਲਿਆ ਕੈਮਰਾ ਆਪਣੇ ਦੋਨਾਂ ਦੇ ਫੇਸ ਤੇ, ਫਿਰ ਮੈਂ ਦੱਸਾਂ ਕਿ ਹੈ, ਇੱਕ ਤਾਂ ਕਈ ਲੋਕ ਮੈਨੂੰ ਕਹਿੰਦੇ ਨੇ ਨਾ ਤੂੰ ਪਾਗਲ ਹੈ, ਕੌਣ ਕਹਿੰਦਾ ਤੈਨੂੰ ਪਾਗਲ, ਸਾਰੇ ਕਹਿੰਦੇ ਨੇ, ਹੈਂ ਜਿਹੜਾ ਤੈਨੂੰ ਪਾਗਲ ਕਹਿੰਦਾ ਨਾ ਉਹਦੀ ਮੇਰੇ ਨਾਲ ਗੱਲ ਕਰਾਈ, ਠੀਕ ਹੈ ਹਾਂ, ਨਾ ਮੈਂ ਉਹਦੀ ਵੇਲ ਬਣਾਤੀ ਤਾਂ ਕਿ, ਠੀਕ ਹੈ ਬਣਾ ਦਿਓ, ਬਹੁਤ ਸਿਆਣਾ ਸਾਡਾ ਦਮੂ ਪੁੱਤ, ਈਵਨ ਕਿ ਦਮੂ ਦੇ ਚਾਚੂ ਵੀ ਦਮੂ ਨੂੰ ਬਹੁਤ ਪਿਆਰ ਕਰਦੇ ਨੇ, ਹਾਂਜੀ ਹੈਨਾ, ਸ਼ੁਰੂ ਤੋਂ ਮੇਰਾ ਗਗਨ ਮਾਸੀ ਤੇ ਬਲਵਿੰਦ ਚਾਚੂ ਨਾਲ ਸਭ ਤੋਂ ਜ਼ਿਆਦਾ ਪਿਆਰ ਰਿਹਾ, ਹਾਂ ਕਿਉਂਕਿ ਜਿਹੜੀ ਚੀਜ਼ ਮੈਂ ਮੰਗਦੀ ਸੀ ਮੇਰੇ ਸਾਹਮਣੇ ਹਾਜ਼ਰ ਹੁੰਦੀ ਸੀ, ਦਮੂ ਹੈ ਆਈ ਥੋੜਾ ਮਤਲਬ ਬਹੁਤ ਜ਼ਿਆਦਾ ਦਮਨ ਵੱਡਾ ਹੋ ਗਿਆ ਸੀ ਤੇ
ਵੀ ਹੋ ਜਾਂਦਾ ਜਦੋਂ ਜ਼ਿਆਦਾ ਬੱਚਾ ਵੱਡਾ ਹੋ ਜਾਂਦਾ ਨਾ ਫਿਰ ਆਪਣੇ ਪੇਰੈਂਟਸ ਕੋਲ ਹੀ ਬੱਚੇ ਦਾ ਜੀ ਲੱਗਦਾ ਨਹੀਂ ਤੇ ਅਸੀਂ ਸੋਚਿਆ ਸੀ ਵੀ ਅਸੀਂ ਦਮਾ ਬਲਿੰਦਰ ਨੂੰ ਕਿਹਾ ਕਿ ਦਮਾ ਨੂੰ ਪੱਕਾ ਹੀ ਰੱਖ ਲੈਣਾ ਹੈ ਹਨਾ ਪਰ ਦਮੂ ਵੱਡਾ ਹੋ ਗਿਆ ਵੀ ਸੀਗਾ ਮੁਸ਼ਕਲ ਹੋ ਗਿਆ ਅਸੀਂ ਤੈਨੂੰ ਰੱਖ ਲਈਏ ਮੈਂ ਤਾਂ ਕਹਿ ਵੀ ਦਿੱਤਾ ਸੀ ਮੈਂ ਰੱਖ ਲਓ ਕੋਈ ਚੱਕਰ ਨਹੀਂ ਬਾਕੀ ਦੋ ਕੁ ਦਿਨ ਆਪਣੇ ਕੋਲ ਲਿਆਂਦਾ ਸੀ ਚਵਲ ਕੁੜ ਹੋ ਕਰਨ ਲੱਗ ਗਿਆ ਤੇ ਮੈਂ ਆਖੀ ਛੱਡ ਪਰ ਨਹੀਂ ਇਹ ਗੱਲ ਝੂਠੀ ਹੈ ਚੱਲ ਕੋਈ ਗੱਲ ਨੀ ਹੁਣ ਕਿਹੜਾ ਦੂਰ ਹੈ ਕੋਲ ਤੇ ਹੁਣ ਵੀ ਹੈ ਸਾਨੂੰ ਰੱਬ ਨੇ ਕੋਲ ਕਰਤਾ ਹੋਰ ਹਨਾ ਹੁਣ ਦੂਰ ਵੀ ਕਰ ਦੂਰ ਹੁਣ ਬਹੁਤ ਹੋ ਗਈ ਗੱਲਾਂ ਮਾੜੇ ਜਿਹਾ ਕੰਮ ਕੁੰਮ ਕਰ ਲਈ ਬਾਪ ਦੁਖਣ ਲੱਗਦੀ ਉਹੀ ਅਸੀਂ ਸਫਾਈ ਕਰਨ ਲੱਗ ਗਏ ਇੱਧਰ ਮੈਂ ਜੰਤਰ ਫੜ ਲਏ ਸਾਰੇ ਇਹਦੇ ਨਾਲ ਮੈਂ ਵਾਸ਼ ਬੇਸ਼ਨ ਜਿਹਾ ਸੀਗਾ ਮੈਨੂੰ ਉਹ ਨਹੀਂ ਮਿਲਿਆ ਹੈਗਾ ਆਪਣਾ ਦਮੂ ਕੀ ਨਹੀਂ ਮਿਲਿਆ ਕਿਹਦੇ ਨਾਲ ਕਰ ਦਿੰਦੇ ਨੇ ਉਹ ਸਟੀਲ ਪੂਲ ਜਿਹਾ ਨਹੀਂ ਮਿਲਿਆ ਹੈਗਾ ਮੈਂ ਪੁਰਾਣਾ ਪਿਆ ਸੀਗਾ ਮੈਂ ਕਿਹਾ ਚਲ ਮੈਂ ਇਹਦੇ ਨਾਲ ਹੀ ਕਰ ਲੈਂਦੀ ਹਾਂ ਅਤੇ ਹੁਣ ਸਾਰੀ ਸਫਾਈ ਅਸੀਂ ਕਰਕੇ ਹੀ ਪਵਾਂਗੇ ਸਵੇਰੇ ਅਸੀਂ ਟੈਨਸ਼ਨ ਫਰੀ ਰਹਾਂਗੇ ਫਿਰ ਕਿਉਂਕਿ ਮੈਨੂੰ ਲੱਗਦਾ ਸਵੇਰੇ ਆ ਜਾਣਾ ਅਮਨ ਹੋਰਾਂ ਨੇ ਸ਼ਾਮ ਤੱਕ ਪਹੁੰਚਣਗੇ ਉਹ ਅਤੇ ਉਹਨੇ ਨੂੰ ਅਸੀਂ ਸਕੂਲ ਤੋਂ ਆਉਣਾ ਆ ਰੋਟੀ ਮੈਟਾ ਗੁੰਨ ਕੇ ਰੱਖਤਾ ਸਬਜ਼ੀ ਪਈ ਹੈ ਅਤੇ ਬਸ ਸਾਨੂੰ ਜਦੋਂ ਭੁੱਖ ਲੱਗੂਗੀ ਅਸੀਂ ਬਣਾ ਕੇ ਖਾ ਲੈਂਦੀ ਹਾਂ ਅਤੇ ਪਹਿਲਾਂ ਅਸੀਂ ਘਰ ਨੂੰ ਟਿੱਚ ਟਿੱਚ ਕਰ ਦਈਏ ਚਮਕਾ ਦਈਏ ਘਰ ਨੂੰ ਅਸੀਂ ਦਮੂ ਕਿੰਨਾ ਕਰ ਆ ਗਿਆ ਦਮੂ ਮੇਰੀ ਹੈਲਪ ਕਰਾ ਰਿਹਾ ਸਿਰਫ ਦਮੂ ਤੋਂ ਮੈਂ ਛੋਟੀ ਛੋਟੀ ਹੈਲਪ ਕਰਵਾ ਰਿਹਾ ਮੇਰੇ ਨਾਲ ਜ਼ਿਆਦਾ ਨਹੀਂ ਮੈਂ ਕਰਵਾ ਰਿਹਾ ਮੇਰਾ ਛੋਟਾ ਪੁੱਤ ਹੈ ਜ਼ਿਆਦਾ ਆਪਾਂ ਨੇ ਕੰਮ ਨਹੀਂ ਕਰਵਾਉਣਾ ਹੈਗਾ ਉਹਦੇ ਤੋਂ ਇੱਕ ਮਿੰਟ ਮੈਂ ਦੇਖ ਕੇ ਆਵਾਂ ਦਮਨ ਕੀ ਕਰਨ ਦਿਆ ਇੱਧਰ ਸੈੱਟ ਕਰਤਾ ਮੈਂ ਬਸ ਇੱਧਰ ਮੈਂ ਹੁਣ ਪੋਚਾ ਵਗੈਰਾ ਲਾਉਂਦੀ ਹਾਂ ਹਾਂਜੀ ਤੁਸੀਂ ਮੇਰਾ ਟੋਪ ਪਾ ਲਿਆ ਤੁਸੀਂ ਆਪ ਹੀ ਦਿੱਤਾ ਵੱਟ ਇੰਨੇ ਪਏ ਨੇ ਮਣ ਮਣ ਪੱਕੇ ਹੈ ਆਪ ਹੀ ਦਿੱਤਾ ਸੀ ਤੁਸੀਂ ਮੈਂ ਤਾਂ ਦਿੱਤਾ ਮੈਨੂੰ ਉੱਚਾ ਹੋ ਗਿਆ ਫਿਰ ਡਾਂਟ ਕਿਉਂ ਰਹੇ ਹੋ ਮਦਨ ਉਹ ਗਾਣਾ ਤਾਂ ਸੁਣਾ ਦੇ ਜਿਹੜਾ ਤੂੰ ਕੱਲ੍ਹ ਕਹਿੰਦੇ ਮਾਸੀ ਇੰਸਟਾਗ੍ਰਾਮ 'ਤੇ ਮਦਨ ਤੇਰੇ ਵਾਲ ਉੱਤੋਂ ਖਿਲਰੇ ਪਏ ਨੇ ਸਾਫ਼ ਇਹਨਾਂ ਨੂੰ ਉਹ ਕਰ ਸੈੱਟ ਕਰ ਹਾਂ ਚੱਲ ਹੁਣ ਗਾਣਾ ਸੁਣਾ ਸਾਰਿਆਂ ਨੂੰ ਘਰ 'ਚ ਇਹ ਲੱਗਣਾ ਚਾਹੀਦਾ ਹੈ ਕਿ ਅਸੀਂ ਰੌਣਕ ਲਾਈ ਹੋਈ ਘਰ 'ਚ ਅਸੀਂ ਇੰਜੋਏ ਦਈਏ ਕਰਨ ਪਰ ਉਹ ਅਲੱਗ ਗੱਲ ਹੈ ਫਤਿਹ ਬਿਨਾਂ ਨਹੀਂ ਜੀ ਲੱਗ ਰਿਹਾ ਯਾਰ ਫਤਿਹ ਦੀ ਯਾਦ ਆ ਰਹੀ ਹੈ ਪਰ ਫਤਿਹ ਬਹੁਤ ਗੱਦਾ ਬੱਚਾ ਹੈ ਉਹ ਨਾ ਜਮਾਂ ਵੀ ਨਹੀਂ ਮੈਨੂੰ ਯਾਦ ਕਰਨ ਦਿਆ ਸੱਚੀ ਮਦੇ ਚੱਲ ਗਾਣਾ ਸੁਣਾ ਗਾਣਾ ਨਹੀਂ ਵਿੱਚ ਰਹਿਣਾ ਚਾਹੀਦਾ ਤਾਰ ਮੈਨੂੰ ਈਦ ਵਰਗਾ ਕੋਈ ਫਰਕ ਨਹੀਂ ਪੈਂਦਾ ਚੰਨ ਦਿਸੇ ਨਾ ਦਿਸੇ ਮੈਂ ਅੱਜ ਸਕੂਲ 'ਚ ਦਮੂ ਸਾਰਾ ਦਿਨ ਆਹੀ ਗਾਣਾ ਗੁਣਗੁਣਾਈ ਗਈ ਮੇਰਾ ਐਂ ਜੀ ਕਰੇ ਮੈਂ ਉੱਚੀ ਉੱਚੀ ਗਾਵਾਂ ਗਾਣਾ ਇੱਕ ਦਵਿੰਦਰ ਦੀਦੀ ਦਾ ਫੇਵਰੇਟ ਗਾਣਾ ਦਵਿੰਦਰ ਦੀਦੀ ਕਹਿੰਦੇ ਗਗਨ ਆਹ ਗਾਣਾ ਮੇਰਾ ਫੇਵਰੇਟ ਹੈ ਫੇਰ ਗਾਈ ਆਹ ਵਾਲਾ ਕਹਿੰਦੇ ਜੀ ਉਂਝ ਡਿੱਗਦੀ ਤਾਂ ਉਂਝ ਡਿੱਗਦੀ ਨਹੀਂ ਉਂਝ ਗਿਰਦੀ ਤਾਂ ਚੱਕ ਲੈਂਦੇ ਨਜ਼ਰਾਂ ਚੋ ਗਿਰ ਗਈ ਕੀ ਕਰੀਏ ਸਦਾ ਵਾਰ ਗਾਣੇ ਚੱਲਦੇ ਗਾਣੇ ਬੜੇ ਪਸੰਦ ਆਉਂਦੇ ਹੁੰਦੇ ਸੀਗੇ ਸਾਨੂੰ ਬਹੁਤ ਸੁਣਦੇ ਹੁੰਦੇ ਸੀਗੇ ਆਪਾਂ ਇਹ ਗਾਣੇ ਅਤੇ ਚਲੋ ਹੁਣ ਕੰਮ ਕਾਰ ਕਰੀਏ ਇਹੀ ਸਾਰਾ ਕੰਮ ਕਾਰ ਕਰਕੇ ਅਤੇ ਫਿਰ ਤੁਹਾਨੂੰ ਮਿਲਦੇ ਹਾਂ ਦੇਖੋ ਇੱਦਾਂ ਘੁੰਮਣਾ ਸੀ ਘਰ ਦੇ ਵਿੱਚ ਘੁੰਮਦੀ ਨਜ਼ਰ ਆ ਰਹੀ ਹੈ ਨਾ ਤੁਹਾਨੂੰ ਅਸੀਂ ਘੁੰਮਣਾ ਸੀ ਆਏ ਵਧੀਆ ਚੱਕਰ ਆ ਗਏ ਹਾਂ ਅਸੀਂ ਇੰਜੋਏ ਵੀ ਕਰਨ ਦੇ ਹਾਂ ਅਤੇ ਕੰਮ ਵੀ ਕਰਨ ਦੇ ਹਾਂ ਬਸ ਸਾਡਾ ਹੋ ਚੱਲਣਾ ਹੁਣ ਅੱਧਾ ਘੰਟਾ ਅੱਧੇ ਘੰਟੇ 'ਤੇ ਬਸ ਮੈਂ ਆਪਣਾ ਫੇਵਰੇਟ ਕੋਈ ਮਿਊਜ਼ਿਕ ਲਗਾ ਲੈਣਾ ਆ ਅਤੇ ਪੋਚਾ ਚੱਲੂਗਾ ਪਤਾ ਮੈਂ ਅਸੀਂ ਕੀ ਕਰਦੇ ਮੇਰਾ ਫੇਵਰੇਟ ਚੱਲੂਗਾ ਆਪਣਾ ਫੇਵਰੇਟ ਮਿਊਜ਼ਿਕ ਮੈਨੂੰ ਪਤਾ ਨਹੀਂ ਇਹ ਮਿਲਾ ਕੇ ਮਿਊਜ਼ਿਕ ਚਲਾ ਕੇ ਉਹਨੂੰ ਰਿਪੀਟ 'ਤੇ ਲਾਈ ਰੱਖਦੇ ਮੈਨੂੰ ਸੈਡ ਸੌਂਗ ਬਹੁਤ ਪਸੰਦ ਨੇ ਤੈਨੂੰ ਆਈ ਲਵ ਐਂਡ ਆਈ ਆਲਸੋ ਲਵ ਹਿੰਦੀ ਮਿਊਜ਼ਿਕ ਬੰਦਾ ਕੋਈ ਟੈਨਸ਼ਨ ਅਰੀਜੀਤ ਹੋ ਗਏ ਅਰੀਜੀਤ ਹੋ ਗਿਆ ਇੱਕ ਹੋਰ ਦੋ ਤਿੰਨ ਸਿੰਗਰ ਹੋਰ ਨੇ ਇੱਕ ਅਰਮਾਨ ਮਲਿਕ ਹੈ ਅਰਮਾਨ ਮਲਿਕ ਹੀ ਉਹਦਾ ਨਾਮ ਸ਼ਾਇਦ ਦੋ ਤਿੰਨ ਸਿੰਗਰ ਹੋਰ ਨੇ ਇੱਕ ਅੰਕਿਤ ਅੰਕਿਤ ਹੈ ਇਹ ਕੁਝ ਫੇਮਸ ਸਿੰਗਰ ਨੇ ਜਿਨ੍ਹਾਂ ਦੇ ਮੈਂ ਸੌਂਗ ਸੁਣਦੀ ਹਾਂ ਮੈਨੂੰ ਬਹੁਤ ਵਧੀਆ ਲੱਗਿਆ ਅਤੇ ਮਿਊਜ਼ਿਕ ਤਾਂ ਹੈਗੀ ਮੇਰੀ ਲਾਈਫ ਹੈ ਮੇਰੇ ਕੋਲ ਮਿਊਜ਼ਿਕ ਚਲਾ ਦਿਓ ਅਤੇ ਮੈਨੂੰ ਮਜ਼ਾ ਆ ਜਾਂਦਾ ਕੰਮ ਕਰਨ ਦਾ ਇਹ ਪੁੱਤ ਹੋ ਗਿਆ ਲੋਕ ਉੱਧਰ ਫੋਨ ਆ ਗਿਆ ਲੱਗਦਾ ਕਿਹਦਾ ਅਤੇ ਆਪਾਂ ਗੱਲ ਕਰਦੇ ਹਾਂ ਹਾਂ ਦੇਖੋ ਦਮੂ ਨੂੰ ਕੀ ਸ਼ਦਾ ਹੋ ਰਿਹਾ ਜਲੰਧਰਾ ਦੇਖੋ ਇਹਦੇ ਨਾਲ ਨਾ ਚਾਚੂ ਨੂੰ ਦਿਖਾ ਰਹੀ ਹੈ ਮਦਦ ਤੈਨੂੰ ਮੇਰੇ ਸੂਟ ਮੈਨੂੰ ਆਹ ਸੂਟ ਆਉਂਦਾ ਹਾਂ ਹਾਂ ਉਹੀ ਹੈ ਮੇਰੇ ਵਾਲਾ ਇਹ ਮੈਂ ਕੱਢਿਆ ਮੈਂ ਕਿਹਾ ਨਵਾਂ ਪਿਆ ਹੈ ਮੈਂ ਨਾ ਇਹਨੂੰ ਸੈੱਟ ਕਰਵਾਉਂਦੀ ਹਾਂ ਆਪਣੇ ਟੇਲਰ ਤੋਂ ਛੱਡੋ ਮਾਸੀ ਬਹੁਤ ਸੋਹਣਾ ਲੱਗ ਰਿਹਾ ਮਧੂ ਮੈਂ ਲੈ ਲੈਣੀ ਹੈ ਹੈ ਜੀਨ ਤੋਂ ਵੀ ਪਾਉਂਗੀ ਤਾਂ ਪੁਣਾ ਆ ਦੇਖੋ ਕਹਿੰਦੀ ਮੈਂ ਲੈ ਲੈਣੀ ਹੈ ਸੋਹਣਾ ਲੱਗ ਰਿਹਾ ਮਧੂ ਆ ਦੇਖੋ ਗਾਈ ਮੈਨੂੰ ਸੂਟ ਪੂਰਾ ਆ ਗਿਆ ਅਤੇ ਇੱਥੋਂ ਹਿਸਾਬ ਲਾ ਲਓ ਦੋਵੇਂ ਇੱਥੇ ਹਿਸਾਬ ਲਾ ਲਓ
मेरी मासी कितनी मोटी हो गई है, कितनी पतली है, क्योंकि तुझ थोड़ा सूट मासी पुराना है। मेरी गल सुनो, पुराने होंदे तुसी छोटे होंदे सी, नहीं पतले होंदे सी। मेरी गल सुन ले, मैं कल परसों पा के वेखिया है, ये मैं पता क्यों कढ़िया सी, पी मैं इनू सिर्फ सिर्फ इन्ना क खुला करवाना, ते मैं इहदे नाल सलवार लैनी आ, मैनू की पता सी हुण। प्लीज ब्लॉग नू प्यार भी दिया करो यार, लाइक बहुत घट आंदे, लाइक भी कर दिया करो, ए ए माड़ा जे ए करना वीडियो वेंदे होंदे हैना तेनू, तुसी दस्सियो कि आ सूट मैं लेके जावां या मासी। Obviously, मेरे ते करेंगे। यार ले आजा तेरे नाल सूट महंगा। ओ वाह वाह, क्या पिकअप लाइन बोली। आ बैग दिखा। दो मिनट फड़ो। ये सूट हैगा ये। अद मेनू याद नहीं हैगा। चल आ भी सूट बहुत टाइम दा, ये भी तुहानू दम्मू पा के दिखांदी है। ये हैगा ब्लू कलर दा। आ वाला। आ वेखो। मधु आ भी किन्ना सोहना आया यार। ओ सच्ची होए। ओ वाह, बहुत सोहना लग रहा मेरा पुत्त। अपना दोनों दा साइज सेम हो गया दम्मू। है ना? होर ਟੇਲਰ ਨੂੰ ਕਿਹੜਾ ਡਾ ਇਹਦਾ ਕੱਟ ਗਿਆ ਨਾ, ਇਹਨੂੰ ਬੰਦ ਕਰ ਦੇ, ਇਹਨੂੰ ਬੰਦ ਕਰ ਦੋ ਤੇ ਨਾਲ ਪਲਾਜ਼ੋ ਬਣਵਾ ਲਾਂਗੇ। ਆਈ ਥਿੰਕ ਮੈਨੂੰ ਉੱਚਾ ਸੋਹਣਾ ਲੱਗੂਗਾ ਥੋੜਾ ਜਿਹਾ। ਹੈ? ਮੈਨੂੰ ਉੱਚਾ ਸੋਹਣਾ ਲੱਗੂਗਾ। ਨਹੀਂ ਨਹੀਂ ਨਹੀਂ, ਸੋਹਣਾ ਲੱਗ ਰਿਹਾ। ਜਦੋਂ ਕੱਟ ਬੰਦ ਹੋ ਗਿਆ ਨਾ ਅੱਗੋਂ ਬੜਾ ਸੋਹਣਾ ਹੋ ਜਾਣਾ ਇਹ। ਠੀਕ ਹੈ। ਘੈਂਟ ਪੂਰਾ ਘੈਂਟ। ਹੁਣ ਆਪਾਂ ਫਿਰ ਕਰ ਲਈਏ ਕੰਮ ਕੇ ਸੂਟ ਹੀ ਅੱਜ ਪਾਪਾ ਕੇ ਵੇਖਣੇ। ਨਹੀਂ ਮੈਨੂੰ ਹੋਰ ਵੀ ਕੱਢ ਕੇ ਦਿਓ। ਹੈ? ਹੋਰ ਵੀ ਕੱਢ ਕੇ ਦਿਓ। ਇੱਧਰ ਮੂੰਹ ਕਰੀ ਯਾਰ। 8 ਵੱਜ ਗਏ ਨੇ ਪੁੱਤ, ਕਦੋਂ ਪਵਾਂਗੇ ਆਪਣੇ ਪੇਪਰ ਚੈੱਕ ਕਰਨ ਤੇ ਕਦੋਂ ਕੰਮ ਖਤਮ ਕਰਾਂਗੇ। ਠੰਡ ਹੋਰ ਮੈਂ ਪੈਕ ਕਰ ਰਹੀ ਹਾਂ ਸੂਟ ਆਪਣਾ। ਕਰ ਦੇ ਕਰ ਦੇ। ਡਰਾਇੰਗ ਰੂਮ ਚ ਮੈਂ ਪੋਚਾ ਕੱਢਤਾ ਤੇ ਬਸ ਲੋਬੀ ਲੋਬੀ ਚ ਕੱਢਣਾ, ਰੂਮ ਤੇ ਸਾਫ ਹੀ ਪਏ ਸਾਡੇ ਤੇ ਬਸ ਇਸੇ ਪੋਚਾ ਪਕੜੇ ਪਰਸੇ ਲਗਾ ਦੇ। ये थोड़े ज़ूम तो ऑप्शन एक टाइम है, सारा काम खत्म हो गया। काम के बीच कर लिया। हाँ बस ये टाइम थोड़ा होना चाहिए, क्योंकि हम सुख नाल बच्चे परिवार होना फिर सारा पैंता, तो डिडड़ मिडड़ जो गए हुए ने आ जाना उन्हें कल देखो कि गा पाऊंगा आगे। मम्मो है मम्मो औखी है हूँ भी मैं वीडियो कॉल की गल नहीं की ने लगा गया सी शाला बना भी जिन्ना मर्जी ना वह करो पोचे लगे आवाज बहुत आई। मम्मी ने फुलके बनाते ने ते हूँ बस पोचे ला के फिर अभी वेले वेले तो कहते उस बाद भी हाँ अपना ही है, पर चलो फिर बैठ के करना फटाफट बैठ के करना है। अच्छ दमो ने मेरे हाथ करा दी मेरे नाल चलो गाइस काम साडे हो गए ने ते मैं चली आ हुण पढ़न, जिद्दां कि तुसीं मेरे विच बैठ दे या बहुत ठंड लग रही है मैनू, बहुत ठंड लग रही है मैनू। ਹੋਰ ਕਰ ਤਾਂ ਦਿੱਤਾ ਮਾਸੀ, ਕਰ ਤਾਂ ਦਿੱਤਾ ਤੁਹਾਡੇ ਨਾਲ ਹੈਲਪ ਕਰਾਤੀ ਦੋ ਤੇਰੇ ਕੰਮ ਹੱਡੇ ਸਾਰੇ ਨਿਬੜ ਗਏ ਨਾ, ਮੈਂ ਬਸ ਹੋ ਗਈ ਤੇ ਸਾਂਭ ਲਾ ਤੇ ਰੋਟੀ ਨਹੀਂ ਅਜੇ ਖਾਧੀ ਅਜੇ ਤੱਕ ਕਿਉਂਕਿ ਭੁੱਖ ਨਹੀਂ ਹੈਗੀ। ਬਸ ਹੁਣ ਮੈਂ ਨਾਲ ਦੁੱਧ ਗਰਮ ਕਰਕੇ ਜੱਗ 'ਚ ਪਾ ਲੈਣਾ ਅਤੇ ਨਾਲ ਰੋਟੀ ਰੱਖ ਲੈਣੀ, ਫਿਰ ਹੀ ਬੈਠਾਂਗੀ ਇੱਕੋ ਵਾਰੀ, ਤੁਹਾਨੂੰ ਵਾਰ ਵਾਰ ਉੱਠਣਾ ਨਾ ਪਵੇ। ਆ ਦੇਖੋ ਗਲਾਸ ਕਿਸੇ ਨੂੰ ਨਾ ਐਂ ਰੱਖੇ ਹੋਏ ਮਾਸੀ ट्यूशन वाले बच्चे आ गए फिर मैं उठना पै गया बस हूं अस रसोई भी हो ही गई। ना है अपने गुरप्रीत सिंह जी ने ਉਹ ਕਹਿੰਦੇ ਮੇਰੇ ਬੇਟੇ ਨੇ ਗੁੱਸੇ ਹੋ ਜਾਣਾ ਵੀ ਉਹਦਾ ਵੀ ਨਾਮ ਲੈ ਦਿਉ, ਅਤੇ ਬੇਟੇ ਦਾ ਉਹਨਾਂ ਦਾ ਨਾਮ ਹੈਗਾ ਹਰਮਨ ਫਰੰਗੀ। ਅਤੇ ਹਰਮਨ ਪੁੱਤ ਗੁੱਸੇ ਨਹੀਂ ਹੋਣਾ ਹੈਗਾ, ਠੀਕ ਹੈ? ਗੁੱਸੇ ਵਾਲੀ ਗੱਲ ਤਾਂ ਆਪਾਂ ਨੇ ਕਰਨੀ ਹੋਈ ਨਹੀਂ ਹੈਗੀ,
ਤੇ ਜਮਾਂ ਨਹੀਂ ਰਿਹਾ ਜਾਣਾ ਹੁਣ ਮੈਂ ਆਪਣੇ ਪੁੱਤ ਦਾ ਨਾਮ ਲੈ ਲਿਆ ਹਰਮਨ ਫਰੰਗੀ ਦਾ ਅਤੇ ਹੁਣ ਤੂੰ ਖੁਸ਼ ਹੋ ਜਾ ਠੀਕ ਹੈ ਹੁਣ ਨਹੀਂ ਨਿਰਾਜ਼ ਹੋਣਾ ਹੈਗਾ ਅਤੇ ਸਬਜ਼ੀ ਵੀ ਅਸੀਂ ਹੁਣੇ ਬਣਾ ਕੇ ਰੱਖਤੀ ਸਵੇਰੇ ਅਸੀਂ ਹੋ ਜਾਣਾ ਆ ਲੇਟ ਉਹੀ ਅਸੀਂ ਸਵੇਰੇ ਥੋੜ੍ਹਾ ਜਿਹਾ ਰਿਲੈਕਸ ਜਿਹਾ ਹੋ ਕੇ ਉੱਠ ਜਾਂਗੇ ਹੈ ਨਾ ਮਧੂ ਇੱਧਰ ਮੈਂ ਪਾਣੀ ਗਰਮ ਲਾਇਆ ਹੋਇਆ ਜਿਹੜੇ ਕੱਪੜੇ ਨਾਲ ਅਸੀਂ ਸੈਲਫ ਵਗੈਰਾ ਕਲੀਨ ਕਰਦੇ ਹਾਂ ਨਾ ਗਰਮ ਪਾਣੀ ਨਾਲ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰੀਏ ਕਿਉਂਕਿ ਸੈਲਫ 'ਤੇ ਕਈ ਤਰ੍ਹਾਂ ਦਾ ਤੇਲ ਤੂਲ ਸੌ ਛਿੱਟੇ ਪਏ ਹੁੰਦੇ ਨਾ ਅਤੇ ਉਹ ਹੋਰ ਤਰ੍ਹਾਂ ਦਾ ਹੋ ਜਾਂਦਾ ਕੱਪੜਾ ਅਤੇ ਗਰਮ ਪਾਣੀ ਨਾਲ ਵਾਸ਼ ਕਰੋ ਨਾ ਅਤੇ ਬਹੁਤ ਸੋਹਣਾ ਕਲੀਨ ਕਲੀਨ ਹੋ ਜਾਂਦਾ ਅਤੇ ਬਸ ਖਾਣਾ ਪੀਣਾ ਖਾ ਕੇ ਫਿਰ ਅਸੀਂ ਕਰਾਂਗੇ ਰਿਲੈਕਸ ਹੈ ਨਾ ਦਮੋ ਕੰਮ ਕੁੰਮ ਕਰਕੇ ਜਿਹੜਾ ਬਹਿਣਾ ਆਰਾਮ ਨਾਲ ਸਾਰਾ ਸੈਟਿੰਗ ਜੀ ਕਰਕੇ ਸਫਾਈ ਕਰਕੇ ਅਤੇ ਇੱਕ ਅਲੱਗ ਹੀ ਲੈਵਲ ਦੀ ਸੈਟੀਸਫੈਕਸ਼ਨ ਮਿਲਦੀ ਆ ਆਪਾਂ ਨੂੰ ਹੈ ਨਾ ਮਤਲਬ ਹਾਂਜੀ ਮਿਲਦੀ ਹੈ ਨਾ ਅਤੇ ਲਓ ਜੀ ਹੋ ਗਿਆ ਆਪਾਂ ਫਰੀ ਆਲ ਸੈੱਟ ਫਾਈਨਲੀ ਆਲ ਸੈੱਟ ਅਤੇ ਇਹਨੇ ਯਾਰ ਬਹੁਤ ਵਧੀਆ ਨਿੱਘ ਦਿੱਤਾ ਅਤੇ ਕਿਚਨ ਮੈਂ ਸਾਰੀ ਕਲੀਨ ਕਰਤੀ ਅਤੇ ਦੁੱਧ ਗਰਮ ਰੱਖਤਾ ਹੁਣ ਮੈਂ ਆਪਣੀ ਰੋਟੀ ਖਾਣ ਲੱਗੀ ਹਾਂ ਪਹਿਲਾਂ ਹਾਫ ਲਈ ਸੀਗੀ ਫਿਰ ਮੈਂ ਕਿਹਾ ਚੱਲ ਫੁੱਲ ਹੀ ਲੈ ਲਾਂ ਅਤੇ ਹੁਣ ਮੈਂ ਆਪਣੀ ਰੋਟੀ ਖਾ ਲਾਂ ਕਿਚਨ ਮੈਂ ਸਾਰੀ ਸੈੱਟ ਕਰਤੀ ਆਹ ਦੇਖੋ ਜਦੋਂ ਸਫਾਈ ਜੀ ਦੇਖ ਕੇ ਮਜ਼ਾ ਆਉਂਦਾ ਨਾ ਕਿੰਨਾ ਜਦੋਂ ਆਪਾਂ ਕਰਦੇ ਹਾਂ ਅਤੇ ਬਸ ਉਹਨਾਂ ਮੈਂ ਹੁਣ ਦੁੱਧ ਵੀ ਗਰਮ ਕਰਕੇ ਕੋਲ ਹੀ ਜੱਗ 'ਚ ਪਾ ਕੇ ਰੱਖ ਦੇਵਾਂਗੀ ਥਰਮਸ 'ਚ ਤਾਂ ਕਿ ਹੁਣ ਮੈਨੂੰ ਉੱਠਣਾ ਨਾ ਪਵੇ ਹੁਣ ਆਰਾਮ ਨਾਲ ਬਹਿ ਕੇ ਅਤੇ ਆਪਣੇ ਪੇਪਰ ਚੈੱਕ ਕਰਾਂ ਅਤੇ ਪਹਿਲਾਂ ਐਂ ਲੱਗ ਰਿਹਾ ਸੀਗਾ ਭੁੱਖ ਨਹੀਂ ਲੱਗ ਰਹੀ ਪਰ ਹੁਣ ਭੁੱਖ ਲੱਗ ਗਈ ਹੈ ਕੰਮ ਕਰਕੇ ਨਾ ਅਤੇ ਲਓ ਜੀ ਅਤੇ ਦੁੱਧ ਗਰਮ ਹੋ ਗਿਆ ਮੇਰਾ ਅਤੇ ਚਲੋ ਜੀ ਜੇ ਲੱਗਿਆ ਤਾਂ ਆਪਾਂ ਗੱਲਾਂ ਬਾਤਾਂ ਮਾਰਾਂਗੇ ਮੈਂ ਨਾ ਹੁਣ ਸਾਰੇ ਸੂਟ ਲਾਈਟ ਆਨ ਕਰ ਲਾਂ ਦਰਵਾਜ਼ੇ ਚੈੱਕ ਕਰ ਲਾਂ ਲੈਂਪ ਲੱਗੇ ਨੇ ਸੇਫਟੀ ਪਹਿਲਾਂ ਹਨੇਰਾ ਹੋ ਗਿਆ ਹੁਣ ਤੁਹਾਨੂੰ ਹੈ ਨਾ ਅਤੇ ਲਓ ਜੀ ਸਾਰਾ ਕੁਝ ਸੈੱਟ ਹੋ ਗਿਆ ਅਤੇ ਦਮਨ ਇੱਦਾਂ ਪੜ੍ਹਾਈ ਕਰਦੀ ਪਈ ਹੈ ਮਧੂ ਕਿੰਨੇ ਵਜੇ ਤੱਕ ਫ੍ਰੀ ਹੋਏਗਾ ਪੱਪੂ ਚੱਲ ਫਿਰ ਉਨੀ ਦੇਰ ਤੱਕ ਮੈਂ ਵੀ ਪੇਪਰ ਚੈੱਕ ਕਰ ਲੈਂਦੀ ਹਾਂ ਅਤੇ ਚਲੋ ਜੀ ਫਿਰ ਨਾਲ ਸਾਥੀ ਮਿਲ ਜਾਂਦਾ ਨਾ ਆਪਾਂ ਨੂੰ ਤਾਂ ਮਤਲਬ ਸੋਨੇ 'ਤੇ ਸੁਹਾਗਾ ਹੋ ਜਾਂਦਾ ਕਿਉਂਕਿ ਫਿਰ ਜਦੋਂ ਇਕੱਲਾ ਬੰਦਾ ਹੁੰਦਾ ਨਾ ਫਿਰ ਲੇਜ਼ੀਨੈਸ ਜੀ ਆ ਜਾਂਦੀ ਹੈ ਵੀ ਛੱਡ ਪਰਾਂ ਕੀ ਕਰਨਾ ਹੁਣ ਦੰਮੂ ਜਾਗ ਰਹੀ ਹੈ ਅਤੇ ਇਸ ਬਹਾਨੇ ਮੈਂ ਵੀ ਜਾਗ ਲੂੰਗੀ ਬਟ ਪਹਿਲਾਂ ਮੈਂ ਰੋਟੀ ਖਾਊਂਗੀ ਆਪਣਾ ਕੋਈ ਫੇਵਰੇਟ ਸੀਰੀਅਲ ਲਗਾ ਕੇ ਮੈਂ ਖਾਣਾ ਖਾਊਂਗੀ ਅੱਧਾ ਘੰਟਾ ਰਿਲੈਕਸ ਕਰਾਂਗੀ ਫਿਰ ਪੇਪਰ ਚੈੱਕ ਕਰਾਂਗੀ ਵੱਡੀ ਕੋਈ ਕਾਹਲੀ ਨਹੀਂ ਹੈਗੀ ਦਿਸ ਇਜ਼ ਮਾਈ ਦੇਸੀ ਥਾਲੀ ਰੋਟੀਆਂ ਥੋੜ੍ਹੀਆਂ ਐਵੇਂ ਦੀਆਂ ਹੁੰਦੀਆਂ ਕਿਉਂਕਿ ਪਤਲੀਆਂ ਹੁੰਦੀਆਂ ਵਿਦ ਲੈਮਨ ਪਿੱਕਲ ਆਹ ਮੁੱਛ ਪਾਣੀ ਆ ਰਿਹਾ ਤੁਸੀਂ ਵੀ ਅੱਜ ਸਾਰੇ ਜਣੇ ਖਾ ਲਓ ਅਤੇ ਆਹ ਮੈਂ ਰੱਖਤੀ ਆਪਣੀ ਰੋਟੀ ਪੂਰੀ ਨਹੀਂ ਆ ਰਿਹਾ ਯਾਰ ਇੱਥੇ ਆਹ ਪਈ ਹੈ ਮੇਰੀ ਰੋਟੀ